पांच प्याले पांच पीर सचम पीर बैठा गुर भारी अर्जुन काया पलट का मूर्त हर गोविंद सवारी चली पीढ़ी सोट का रूप दिखावण वारो वारी गल भजन गुर सूरमा वड योदा मेरी पीढ़ी के मालिक गुरु हरगोबिंद साहब महाराज जी के पावन चरणों में एक अरदास एक जोगड़ी एक बेनती की जा रही थी। आओ सृष्टि के ज्ञान दाता जुगो जुगे अटल साहिब सतगुरु धन श्री गुरु ग्रंथ साहिब महाराज जी की मुकद्दस गोद अंदर वाहेगुरु जी का वाहेगुरु जी की फतेह। प्रबंध पीरा का उपराला बड़ा सुंदर है, प्रबंध बड़ा वधिया है। मैं सारिआं नूं समागम की वधाई दिंदिआं एक जकारा लाउणा चाहुंदा, सारी संगत ने कृपा करनी है, बख्शिश करनी है। जकारा मेरा साथी रणजीत सिंह लगावेगा और कृपा यह करनी कि जिन्हों डॉक्टर ने मना किया वो भी जकारा गज के लाए, इतों तंदुरुस्ती मिल जाए, इतों बख्शिशा मिलदियां। जिन्हें इलाके उत्ते बड़ियां बख्शिशां जिन्नी वारी आउंदियां है उन्नी वारी वड्डे वड्डे इकट्ठां विचों बड़ा प्यार बड़ा स्नेह बड़ा सत्कार मिलदा है। ते मैं अपने आप में बड़ा खुशकिस्मत समझदा कि तुसी हर समागम विच प्यार आसीसां दे के नवाजदे हो। मैं प्रबंधक वीरां दी चढ़दी कला लई और समुची संगत जितने भी माई भाई पहुंचे सारा नूं जीओ आ कहिंदे आ गुरु ग्रंथ साहिब जी दे पावन चरणां विच इक जकारे नाल हाजरी लगवावांगा। सारी संगत ने कृपा करनी चढ़दी कला दी अरदास बोल जाए ना कितों हिलजुल हो जाती संगत उठ जाती है। जो सरोते उठे वो चले जाने एक दो भी उदो बुलाने का मन थक जाता है। मैं कह लगे नहीं तो प्यार कर देना सारे सुन के ही जाना है। सो मैं ये गल बिल्कुल महसूस कर रहा है भाई तुम सारे उस तरह टिके बैठे हो। वाहगुरु कृपा करो जे कोई गए है वीर तो अपने साथी सिंह तोड़न वास्ते जथे गल पानी छकन वास्ते गए होंगे। आओ प्रकरण जरा आरंभ करिए गलबात जी सत्कार जो भैनों थोड़ी जी तवज्जो दे के रखियो। मेरिया सत्कार जो वड्डिया मतावं है बराबर भैणा तो छोटिया धीआं धीआं मैं तां कहा कि मेरे नाल स्टेज उत्ते मेरी बच्ची खड़ी है, मेरी धी स्टेज उत्ते खड़ी है मेरे नाल, ते जिहड़ियां संगत विच अरपण प्रीत वर्गियां बैठियां होंदियां ने तुहाडियां बच्चियां अरपण प्रीत कौर किरणदीप कौर, ते तुसीं इन्ना प्यार नाल बच्चिआं नूं बख्शदे हो सीसां दिंदे हो जिहड़ियां इहनां वर्गियां उहनां नूं वाकिआ ही धीआं दा दर्जा भैणां दा दर्जा दित्ता जा सकदा है। अपने बच्चों का जीवन आप बनाइए की गल नहीं है। सात बजे बीबियां झाके बंद करके ते टीवी का सुच मरोड़ लैंदियां ते फिर वेखदियां गोपी बहू ये रिश्ता क्या कहलाता ये वेखदियां बीबियां। हुण भैणो तुसीं हसो ना भी ढाडियां तूं वेखदा रहा, मैं वेखदा नहीं रहा पर मैनूं तां इह नाटकां दे नां चेते करने पैंदे आ वी साडे उत्ते बड़ा वड्डा हमला होया। सुण वाली गल आ ध्यान रखियो कदे आउंदा सी कुम कुम कहानी घर घर की कभी सास भी बहु थी कहीं तो होगा कहीं किसी रोज ते पांच कक्कियां तो उन्होंने पांच ना रखे सी। वीडियो थोड़ा ध्यान दो पांच कक्कियां ते सानू ओ कक्के भुला दते कंधा कड़ा कृपान कछहरा केस सिखां दी वर्दी ਆ ਪੰਜ ਬਾਣੀਆਂ ਨਿਤ ਪੜਨੀਆਂ ਮਰਿਆਦਾ ਗੁਰੂ ਘਰ ਦੀ ਸੱਚ ਤੇ ਡਟ ਕੇ ਦੂਰ ਹੈ ਕੰਨ ਸਦਾ ਕੂੜ ਦਾ ਹਨੇਰਾ ਜੋ ਰਹਿਤ ਮੇ ਪੂਰਾ ਹੋਵੇ ਮੈਂ ਹੂੰ ਉਸ ਦਾ ਚਿਹਰਾ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡਾ ਚੇਲਾ ਹੈ ਜਿਹੜਾ ਰਹਿਤ ਵਿੱਚ ਪੂਰਾ ਹੋਵੇ ਤੇ ਸਾਨੂੰ ਉਹਨਾਂ ਹੋਰ ਹੀ ਝੂਠ ਦੇ ਪਤੰਗੜਾਂ ਨਾਲ ਜੋੜ ਦਿੱਤਾ ਤੇ ਸਾਡੇ ਕੋਲੇ ਪੰਜ ਕੱਕੇ ਜਿਹੜੇ ਨੇ ਉਹ ਖੋਹ ਲੈ ਸਾਇ ਸਾ ਆ ਬਹੁਤੇ ਆਪਣੇ ਵਿੱਚ ਬੈਠੇ ਜਿਹੜੇ ਅੰਮ੍ਰਿਤ ਤੋਂ ਅਜੇ ਤੱਕ ਵਾਂਝੇ
ਰਕਾਰ ਵੀ ਹੀ ਨਹੀਂ ਅਸੀਂ ਬਹੁਤੇ ਲੋਕ ਨਾਟਕ ਚੇਤਕ ਫੈਸ਼ਨ ਤੇ ਨਸ਼ੇ ਨਾਲ ਜੁੜ ਗਏ ਤੇ ਜਿਹੜੇ ਗੁਰੂ ਨਾਲ ਜੁੜ ਗਏ ਆ ਉਹਨਾਂ ਉੱਤੇ ਬਾਹਰ ਬਖਸ਼ਾ ਹੋ ਗਿਆ ਰਹਿਮਤਾਂ ਹੋ ਗਿਆ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ ਜਿਹੜਾ ਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ ਫਿਰ ਸਾਧ ਸੰਗਤ ਨੂੰ ਕਿਸੇ ਦੁਨਿਆਵੀ ਦਰ ਤੇ ਜਾਣ ਦੀ ਲੋੜ ਨਹੀਂ ਪਈ ਜਿਹੜਾ ਇਸ ਪਵਿੱਤਰ ਸਥਾਨ ਉੱਤੇ ਆ ਗਿਆ ਉਹਨੂੰ ਫਿਰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਪੈਂਦੀ ਮੈਂ ਗੱਲ ਇਹ ਦੱਸ ਰਿਹਾ ਸੀ ਭਈ ਪੰਜ ਵਜੇ ਤੋਂ ਬਾਅਦ ਵਿੱਚ ਤਿਆਰੀਆਂ ਹੋਣ ਲੱਗ ਪੈਂਦੀਆਂ ਸੱਤ ਵਜੇ ਬੀਬੀਆਂ ਬੈਠੀਆਂ ਹੁੰਦੀਆਂ ਤੇ ਗਿਆਰਾਂ ਵਜੇ ਤੱਕ ਨਾਟਕ ਚੱਲਦੇ ਉਹ ਦੁਹਾਈ ਰੱਬ ਦੀ ਉਹ ਪਿੱਛੇ ਜੀ ਉਹਨਾਂ ਨੇ ਗੋਪੀ ਬਹੁ ਦੇ ਉੱਤੇ ਸੁੱਟ ਦਿੱਤੀ ਇੱਕ ਝੱਗ ਜੀ ਤੇ ਇਹਨਾਂ ਨੂੰ ਵਿਖਾ ਦਿੱਤਾ ਵੀ ਉਹ ਫੱਟੜ ਹੋ ਗਈ ਹੈ ਸਾਰੇ ਮੁਲਕ ਦੀਆਂ ਬੀਬੀਆਂ ਨੇ ਸੁੱਖਣਾ ਸੁੱਖ ਲਈਆਂ ਇਹ ਬਾਬਾ ਕਿੱਧਰ ਸ਼ਾਹ ਜੇ ਗੋਪੀ ਬਚ ਜੇ ਤੇਰੇ ਡੱਬਾ ਚੜਾਵਾਂਗੇ ਲੱਗਣਾ ਦਾ ਭਾਵੇਂ ਪੰਜਾਬ ਦੇ ਸਾਰੇ ਘਰ ਦੀ ਮਰ ਜਾਣ ਇਹਨਾਂ ਨੂੰ ਕੋਈ ਫਿਕਰ ਨਹੀਂ ਇਹਨਾਂ ਨੇ ਤਾਂ ਕਹਿਣਾ ਆਖੋ ਸਤਨਾਮ ਹੈ ਢਾਡੀਆਂ ਨੇ ਕਹਿਣਾ ਅੰਮ੍ਰਿਤ ਛਕੋ ਢਾਡੀਆਂ ਨੇ ਕਹਿਣਾ ਇੱਕ ਵਾਰ ਗੱਜ ਕੇ ਸਾਰੇ ਆਪੇ ਜਪ ਲਈਏ ਨਾਨਕ ਨਾਮ ਤੇਰੇ ਭਾਵੇਂ ਸਰਬੱਤ ਤੇ ਇਹ ਤੇ ਅਸੀਂ ਕਹਿਣਾ ਉਹਨਾਂ ਥੋੜਾ ਕਹਿਣਾ ਨਾ ਅਸੀਂ ਬਹੁਤ ਉਹਦੇ ਨੂੰ ਜੁੜ ਗਏ ਮਾਫ ਕਰਨਾ ਆਪਣੇ ਇਤਿਹਾਸ ਨਾਲ ਜੁੜੇ ਤੁਹਾਡੇ ਵਿੱਚੋਂ ਅਸੀਂ ਉਹ ਮਹਾਨ ਮਾਂ ਜਿਸ ਮਾਂ ਨੇ ਸਿੱਖੀ ਦੇ ਵਾਰਸ ਨੂੰ ਪੈਦਾ ਕੀਤਾ ਕੌਣ ਸੀ ਮਾਂ ਕਿਸੇ ਬੀਬੀ ਨੂੰ ਨਾਂ ਯਾਦ ਹੋਵੇ ਤੇ ਦੱਸੋ ਜਿਹੜੀ ਮਾਂ ਤੋਂ ਸਿੱਖੀ ਪੈਦਾ ਹੋਈ ਉਹ ਮਾਂ ਦਾ ਨਾਂ ਸਾਨੂੰ ਚੇਤੇ ਹੋਣਾ ਚਾਹੀਦਾ ਧੰਨ ਧੰਨ ਮਾਤਾ ਤ੍ਰਿਪਤਾ ਜੀ ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਉਹ ਕਿੰਨੀ ਭਾਗਾਂ ਵਾਲੀ ਮਾਂ ਸੀ ਜਿਸ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਨਮ ਦਿੱਤਾ ਪ੍ਰਕਾਸ਼ ਹੋਏ ਮਹਾਰਾਜ ਪ੍ਰਗਟ ਹੋਏ ਤੇ ਧੰਨ ਧੰਨ ਉਹ ਮਾਂ ਧੰਨ ਉਹ ਗੁਰੂ ਧੰਨ ਉਹ ਪਰਿਵਾਰ ਜਿਸ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਤੇ ਮਾਂ ਦਾ ਕਿੱਡਾ ਵੱਡਾ ਰੁਤਬਾ ਹੈ ਮਾਂ ਦਾ ਕਿੱਡਾ ਵੱਡਾ ਯੋਗਦਾਨ ਹੈ ਸਿੱਖੀ ਪੈਦਾ ਹੋਈ ਪਰ ਪਹਿਲਾ ਰੋਲ ਜਿਹੜਾ ਉਹ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਅੱਗੇ ਚੱਲੀਏ ਉਹ ਕਿੰਨੀ ਭਾਗਾਂ ਵਾਲੀ ਭੈਣ ਸੀ ਕਿਹੜੀ ਭੈਣ ਗੱਜ ਕੇ ਆਖਿਓ ਇੱਕ ਵਾਰ ਧੰਨ ਧੰਨ ਭੈਣ ਨਾਨਕੀ ਜੀ ਆਖੋ ਸਤਨਾਮ ਰੱਬ ਅੱਗੇ ਅਰਦਾਸ ਕੀਤੀ ਅਰਦਾਸ ਕਰਕੇ ਵੀਰਾ ਮੰਗਿਆ ਤੇ ਦਰਿਆਵੀ ਵੀਰ ਵੀ ਮੰਗਿਆ ਰੱਬ ਮੰਗ ਲਿਆ ਰੱਬ ਖਾਲਸਾ ਜੀ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਮਹਾਰਾਜ ਜੀ ਸੰਸਾਰ ਵਿੱਚ ਰੱਬ ਆਏ ਦਨਿਆਵੀ ਵੀਰ ਵੀ ਮੰਗਿਆ ਔਰ ਮੇਰੇ ਪਾਤਸ਼ਾਹ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਉਹ ਪੰਥ ਕੇਸਾ ਧਾਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਉਹਦੀਆਂ ਗੁੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ ਤੇ ਆ ਉਸੇ ਪੰਥ ਦਾ ਇੱਕ ਹਿੱਸਾ ਅੱਜ ਵੀ ਨੀਲੀਆਂ ਪੀਲੀਆਂ ਦਸਤਾਰਾ ਹੋਰ ਰੰਗ ਦੇ ਦਸਤਾਰਾ ਸਜਾ ਕੇ ਇਹਨਾਂ ਰਾਤਰੀ ਦੀਵਾਨਾਂ ਵਿੱਚ ਚੜ੍ਹਦੀ ਕਲਾਣਾ ਚੌਂਕੜੇ ਮਾਰ ਕੇ ਬੈਠੇ ਹੋ ਇਹ ਸਭ ਸੇਵਾ ਜਾਂਦਾ ਧੰਨ ਮਾਤਾ ਤ੍ਰਿਪਤਾ ਜੀ ਮੈਂ ਤਾਂ ਬੇਨਤੀ ਕੀਤੀ ਹੈ ਮਾਂ ਦਾ ਰੋਲ ਬਹੁਤ ਵੱਡਾ ਹੁੰਦਾ ਜ਼ਿੰਦਗੀ ਵਿੱਚ ਖੈਰ ਮੇਰੇ ਵੀਰਾਂ ਨੇ ਦੋ ਹੁਕਮ ਲਗਾਇਆ ਇੱਕ ਤਾਂ ਸ਼ਾਮੀ 5 ਵਜੇ ਅਜੇ ਮੈਂ ਤਾਂ ਜਲੰਧਰ ਸੀਗਾ ਤੇ ਮੈਨੂੰ ਹੁਕਮ ਚੱਲਿਆ ਗਿਆ ਵੀਰਾਂ ਦਾ ਵੀ ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ ਚਾਰ ਜੰਗਾਂ ਮੈਂ ਕਿਹਾ ਜੀ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ 5 ਜੰਗਾਂ ਲੜੀਆਂ ਗੁਰੂ ਹਰਗੋਬਿੰਦ ਸਾਹਿਬ ਤੁਸੀਂ ਆਖੋਗੇ ਢਾਡੀ ਨੇ 5 ਜੰਗਾਂ ਦੱਸ ਦਿੱਤੀਆਂ ਇਹ ਢਾਡੀ ਵੀਰ ਵੀ ਬੈਠਾ ਖਾਲਸਾ ਜੀ ਚਾਰ ਜੰਗਾਂ ਤੇਗ ਨਾਲ ਲੜੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੇ ਦੁਸ਼ਮਣ ਨੂੰ ਹਰ ਮੈਦਾਨ ਵਿੱਚ ਹਾਰ ਦਿੱਤੀ ਤੇ ਜਿੱਤ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਝੋਲੀ ਵਿੱਚ ਪਈ ਪਰ ਜਦੋਂ ਇਤਿਹਾਸ ਪੜੋਗੇ ਇੱਕ ਜੰਗ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪ੍ਰੇਮ ਦੀ ਜਿੱਤੀ ਆ ਗੱਜ ਕੇ ਆਖੋ ਸਤਨਾਮ ਉੱਥੇ ਤਲਵਾਰ ਨਹੀਂ ਚਲਾਈ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਹਥਿਆਰ ਨਹੀਂ ਵਰਤਿਆ ਸਮੇਂ ਦੀ ਹਕੂਮਤ ਨੂੰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਆਰ ਨਾਲ ਜਿੱਤ ਲਿਆ ਉਹਨਾਂ ਚਾਰ ਜੰਗਾਂ ਵਿੱਚੋਂ ਮੈਨੂੰ ਕਹਿੰਦੇ ਵੀ ਇੱਕ ਜੰਗ ਦਾ ਵਰਣਨ ਜ਼ਰੂਰ ਕਰਿਓ ਮੈਂ ਸਾਥੀਆਂ ਨੂੰ ਕਹਿ ਰਿਹਾ ਸੀ ਹੁਣੇ ਭਈ ਮੈਂ ਜੰਗ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ੁਰੂ ਕਰਨੀ ਹੈ ਹੁਣ ਤਗੜੇ ਹੋ ਕੇ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਇਓ ਇੱਕ ਹੁਕਮ ਮੇਰੇ ਵੀਰਾਂ ਦਾ ਹੋਰ ਆ ਗਿਆ ਸਟੇਜ ਉੱਤੇ ਸਿੰਘਾਂ ਦੀ ਜਾਵੇ ਤਾਰ ਛੂਤ ਦੀ ਪਿੱਛੇ ਲਿਖਿਆ ਸੀ ਭਿੰਡਰਾਂ ਵਾਲੇ ਵੈਸੇ ਤਾਂ ਸੁਣਾ ਹੀ ਗਏ ਮੇਰੇ ਵੀਰ ਤੇ ਉਹਨਾਂ ਨੇ ਮੇਰੀ ਇੱਕ ਕਵਿਤਾ ਪਿੱਛੇ ਜੇ ਬੋਲੀ ਸੀ ਦਿੱਲੀ ਦਾ ਦੁਸ਼ਮਣ ਬਣ ਗਈ ਤੂੰ ਸਿੰਘਾਂ ਸਰਦਾਰ ਤੇ ਉਹ ਕਵਿਤਾ ਅੱਜ ਧੁੱਪ ਰਹੀ ਹੈ ਖਾਲਸਾ ਆਉਣਾ ਆਪਾਂ ਪ੍ਰਸੰਗ ਵੱਲ ਨੂੰ ਪਰ ਥੋੜ੍ਹਾ ਜਿਹਾ ਮੈਂ ਦੁੱਖ ਦੀ ਗੱਲ ਸਾਂਝੀ ਕਰਨੀ ਚਾਹੁੰਦਾ ਅੱਜ ਦੇਸ਼ ਦਾ ਅੰਨਦਾਤਾ ਅੱਜ ਦੇਸ਼ ਦਾ ਕਿਸਾਨ ਅੱਜ ਦੇਸ਼ ਦਾ ਮਜ਼ਦੂਰ ਉਹ ਸੜਕਾਂ ਉੱਤੇ ਆ ਕੇ ਕੜਕਦੀ ਧੁੱਪ ਵਿੱਚ ਬੈਠਾ ਹੋਇਆ ਆਪਣੇ ਹੱਕ ਮੰਗ ਰਿਹਾ ਪਰ ਉਹ ਸਮੇਂ ਦੀਆਂ ਸਰਕਾਰਾਂ ਦੇ ਕੰਮ ਤੇ ਜੂ ਨਹੀਂ ਸਰਕਰੀ ਸਰਕਾਰ ਮੈਂ ਗਿਆ ਸੀ ਧਰਨੇ ਵਿੱਚ ਨੌਜਵਾਨ ਵੀਰ ਬੈਠੇ ਸਾਡੇ ਬਜ਼ੁਰਗ ਬੈਠੇ ਆ
वो अपने हक मंगने वास्ते नारे मार रहे हैं, पर जागने की लोड़ है खालसा जी। जे ते असीं हुण तों जागदे रहांगे, सचेत रहांगे, ते फिर चढ़दी कला दे नाल इसे तरह पंजाब वसदा गुरां दे नां ते वसदा रहेगा। नहीं तां लोकी ते चाहुंदे वी किसे ढंग नाल उजाड़ दीए। पहला जवानी गर्क करके रख दी ना सरकार ने, माफ करना। जो दौर चलिया सन 1978 तो लैके 93 तक साडे बुजुर्गां ने वेख्या अपने पिंडे ते हंडाया ओ संताप। फिर बारी आई समय दीआं सरकारां ने कोशिश की इन्हां नूं नशे नाल खत्म किया जाए पंजाब के गभरूआं नूं। धनवाद करिया करो बाबा बंदा सिंह बहादुर जी का, जिन्होंने सानू जमीना के मालक बनाया। धनवाद करिया करो गुरु नानक साहब जी जिन्होंने सानू सिखां दे घर विच जन्म दिया। वाकया ही सब तो वड्डे भाग होण ते फिर पंजाब की धरती अंदर जन्म मिलता, उहदे तों वी वड्डे भाग होण ते फिर खालसा दी सिखां दे घर विच जन्म हुंदा है। ते जे होर गुरु दी कृपा होवे ना ते फिर अमृतसर जिले विच जन्म हुंदा। गज के आखो सतनाम जी। ਅਸੀਂ ਕਿੱਥੇ ਚਲੇ ਜਾਈਏ ਨਾ, ਲੋਕੀ ਸਾਨੂੰ ਕਹਿੰਦੇ ਕਿੱਥੋਂ ਆਏ ਹੋ। ਵੈਸੇ ਅੱਜ ਕੱਲ੍ਹ ਤਾਂ ਮੈਂ ਮੋਹਾਲੀ ਚਲਿਆ ਗਿਆ, ਪਰ ਜ਼ਿਲ੍ਹਾ ਮੇਰਾ ਅੰਮ੍ਰਿਤਸਰ ਹੈ। ਜਦੋਂ ਅਸੀਂ ਕਹਿੰਦੇ ਨਾ ਵਿਦੇਸ਼ਾਂ ਵਿੱਚ ਵੀ ਜਾ ਕੇ ਜਾਂ ਪ੍ਰਦੇਸ਼ ਵਿੱਚ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ, ਤੇ ਅਕਸਰ ਅੱਗੋਂ ਜਵਾਬ ਮਿਲਦਾ ਗੁਰੂ ਦੀ ਨਗਰੀ ਵਿੱਚੋਂ ਆਏ। ਨਗਰੀਆਂ ਤਾਂ ਸਾਰੀਆਂ ਗੁਰੂ ਦੀਆਂ, ਪਰ ਇਸ ਨਗਰੀ ਨੂੰ ਅੰਮ੍ਰਿਤਸਰ ਸਾਹਿਬ ਨੂੰ ਕਿਹਾ ਗਿਆ। ਜਿੱਥੇ ਸਕੇ ਥਾਵ ਨਾਹੀ ਤੁਧ ਜਿਹਾ, ਬਧੋ ਮੁਖ ਵਧਾਤੇ ਅੰਮ੍ਰਿਤਸਰ। ਇਹਦੇ ਵਰਗੀ ਹੋਰ ਭਾਗਾਂ ਵਾਲੀ ਨਗਰੀ ਕੋਈ ਨਹੀਂ। ਵੱਡੇ ਭਾਗ ਹੋਣ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਨਮ ਮਿਲਦਾ, ਜੇ ਉਹਦੇ ਨਾਲੋਂ ਵੀ ਵੱਡੀ ਹੋਰ ਕਿਰਪਾ ਹੋਵੇ ਤਾਂ ਫਿਰ ਅੰਮ੍ਰਿਤਸਰ ਸ਼ਹਿਰ ਵਿੱਚ ਜਨਮ ਹੋ ਜਾਂਦਾ। ਖਾਲਸਾ ਜੀ ਤੁਸੀਂ ਬਹੁਤ ਭਾਗਾਂ ਵਾਲੇ ਵਾਹਿਗੁਰੂ ਕਿਰਪਾ ਕਰਨ। ਅੱਜ ਇੱਕ ਅਰਦਾਸ ਆਈ ਹੈ ਉਹ ਅਰਦਾਸ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਵੀਰਾਂ ਵੱਲੋਂ, ਵੀਰ ਬਲਜੀਤ ਸਿੰਘ, ਬਾਬਾ ਕਿਰਪਾਲ ਸਿੰਘ ਜੀ, ਸੁਖਵਿੰਦਰ ਸਿੰਘ ਜੀ ਫੌਜੀ, ਵੀਰ ਜਗਤਾਰ ਸਿੰਘ ਜੀ, ਪ੍ਰੀਤਮ ਸਿੰਘ ਜੀ, ਡਾਕਟਰ ਸੁੱਚਾ ਸਿੰਘ ਜੀ, ਸਤਨਾਮ ਸਿੰਘ ਜੀ, ਕੇਂਦਰ ਸਿੰਘ ਜੀ, ਵੀਰ ਰੇਸ਼ਮ ਸਿੰਘ, ਬਲੜਵਾਲ ਨਗਰ ਵਾਲੇ ਸਾਰੇ ਮੇਰੇ ਭਰਾਵਾਂ ਵੱਲੋਂ ਬਹੁਤ ਸਾਰੀ ਮਾਇਆ। ਪਹਿਲਾਂ ਵੀ ਹੋਰ 500 ਦੁਮੜਾ ਭੇਜਿਆ ਗਿਆ। ਫੌਜੀ ਸਾਹਿਬ ਸੁਖਵਿੰਦਰ ਸਿੰਘ ਜੀ ਵਾਲੀ ਚੜ੍ਹਦੀ ਕਲਾ ਵਾਸਤੇ ਵੀਰ ਸਤਨਾਮ ਸਿੰਘ ਹੋਰਾਂ ਨੇ ਮਾਇਆ ਭੇਜੀ ਹੈ। ਮਹਾਨ ਯੋਧਿਆਂ ਨੂੰ ਸੂਰਬੀਆਂ ਨੂੰ ਫੌਜੀ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਆਓ ਇਤਿਹਾਸ ਵੱਲ ਨੂੰ ਆਵਾਂਗੇ। ਗੁਰੂ ਹਰਿਮੰਦਰ ਸਾਹਿਬ ਮਹਾਰਾਜ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਚਾਰ ਜੰਗਾਂ ਲੜੀਆਂ, ਪਰ ਉਹਨਾਂ ਦੇ ਜੀਵਨ ਉੱਤੇ ਗੱਲ ਝੁਕਦੀ ਹੈ ਵਾਡੀ ਯੋਧਾ ਬਹੁਤ ਪਾਰੇ ਉਪਕਾਰੀ। ਹੁਣ ਸਵਾਲ ਪੈਦਾ ਹੁੰਦਾ ਵੀ ਪਰ ਉਪਕਾਰ ਕੀ ਕੀਤੇ ਗੁਰੂ ਹਰਿਮੰਦਰ ਸਾਹਿਬ? ਚੇਤੇ ਰੱਖੋ ਦੀਵਾਨ ਸਜਿਆ ਹੋਇਆ ਤੇ ਸੱਜੇ ਦੀਵਾਨ ਵਿੱਚ ਗੁਰੂ ਹਰਿਮੰਦਰ ਸਾਹਿਬ ਮਹਾਰਾਜ ਜੀ ਨੇ ਇੱਕ ਗੱਲ ਕਹੀ, ਇੱਕ ਵਚਨ ਕੀਤਾ। ਉਹ ਵਚਨ ਇਹ ਸੀ ਕਿ ਸੰਗਤ ਜੀ ਜੋ ਕੋਈ ਮੰਗਣਾ ਚਾਹੁੰਦਾ ਮੰਗ ਲਓ, ਪਰ ਇੱਕੇ ਵਚਨ ਨਾ ਮੰਗਣਾ। ਹੁਣ ਇੱਥੇ ਵੀ ਇਹ ਗੱਲ ਕਹਿ ਦਿੱਤੀ ਜਾਏ, ਗੁਰੂ ਸਾਹਿਬ ਬਖਸ਼ਾ ਕਰਦੇ ਰਹਿਣ ਤਾਂ ਕਰਦੇ ਵੀ ਇਸ ਦਰਬਾਰ ਵਿੱਚੋਂ ਮੰਗੋ, ਜੋ ਮੰਗਣਾ ਮੰਗਣਾ ਚਾਹੀਦਾ ਖੁੱਲ ਕੇ ਮੰਗੋ। ਪਰ ਕਈ ਵਾਰ ਅਸੀਂ ਸੰਗ ਜਾਂਦੇ ਹਾਂ ਖਾਲਸਾ ਮੰਗਣ ਸੰਗਣਾ ਵੀ ਇਹ ਘਰ ਵਾਕਈ ਬੜਾ ਵੱਡਾ। ਇੱਥੇ ਆ ਕੇ ਝੋਲੀ ਅੱਡ ਕੇ ਜਿਵੇਂ ਮੰਗਿਆ ਉਹਦੀ ਝੋਲੀ ਵਿੱਚ ਖੈਰ ਪੈ ਜ਼ਰੂਰ ਗਈ ਹੈ, ਸਮਾਂ ਲੱਗ ਜਾਂਦਾ ਪਰ ਪੈਂਦੀ ਜ਼ਰੂਰ ਹੈ। ਇੱਥੋਂ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਮਹਾਰਾਜ, ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜੋ ਮੰਗਣਾ ਮੰਗ ਲਓ ਅੱਜ ਮਿਲ ਜਾਏਗਾ ਗੁਰੂ ਨਾਨਕ ਦੇ ਦਰਬਾਰ ਵਿੱਚੋਂ, ਪਰ ਇੱਕੇ ਵਾਰ ਮੰਗਣਾ। ਇੱਕ ਮਾਈ ਉੱਚੀ ਉੱਚੀ ਰੋਣ ਲੱਗ ਪਈ, ਉਹਦੇ ਕੋਲ ਪਹੁੰਚੇ ਨੇ ਭਾਈ ਗੁਰਦਾਸ ਜੀ ਤੇ ਨੇੜੇ ਜਾ ਕੇ ਕਹਿਣ ਲੱਗੇ ਮਾਈ ਰੋਣ ਕਿਉਂ ਲੱਗ ਪਈ? ਇਹ ਤਾਂ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਸੰਗਤ ਆਉਂਦੀ ਹੈ ਝੋਲੀਆਂ ਭਰ ਕੇ ਲੈ ਕੇ ਜਾਂਦੀ ਹੈ। ਪਰ ਤੁਸੀਂ ਰੋਣ ਲੱਗ ਪਏ ਮਾਂ ਜੀ, ਤੇ ਮਾਂ ਨੇ ਆਪਣਾ ਬਚਨ ਕੀਤਾ, ਕਹਿਣ ਲੱਗੀ ਬਾਬਾ ਗੁਰੂ ਹਰਿਮੰਦਰ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਜੋ ਮੰਗਣਾ ਮੰਗ ਲਓ ਇੱਕੇ ਵਾਰ, ਪਰ ਮੈਂ ਤਾਂ ਰੋਣ ਲੱਗੀ ਹੈ ਭਈ ਗੁਰੂ ਸਾਹਿਬ ਜੀ ਨੇ ਆਖਿਆ ਇੱਕੋ ਵਾਰ ਮੰਗਣਾ ਹੈ, ਅੱਖਾਂ ਤੋਂ ਦਿਸਦਾ ਨਹੀਂ, ਘਰ ਵਿੱਚ ਗਰੀਬੀ ਬੜੀ ਹੈ, ਅਜੇ ਤੱਕ ਪੁੱਤਰ ਦੀ ਪ੍ਰਾਪਤੀ ਵੀ ਨਹੀਂ ਹੋਈ, ਤੇ ਮੈਂ ਤਾਂ ਮਨ ਵਿੱਚ ਵਿਰਾਗ ਲੈ ਆਈ ਭਈ ਜੇ ਕਿਹਾ ਗੁਰੂ ਸਾਹਿਬ ਜੀ ਇਹ ਰੋਸ਼ਨੀ ਅੱਖਾਂ ਦੀ ਬਖਸ਼ ਦਿਓ, ਮਹਾਰਾਜ ਜੀ ਕਿਰਪਾ ਕਰ ਦੇਣਗੇ। ਪਰ ਫਿਰ ਘਰ ਵਿੱਚੋਂ ਕੰਗਾਲੀ ਦੂਰ ਨਹੀਂ ਹੋਈ, ਚੇਤੇ ਰੱਖੋ ਘਰ ਵਿੱਚ ਗਰੀਬੀ ਉਹ ਦੂਰ ਨਹੀਂ ਹੋਈ, ਤੇ ਜੇ ਮੈਂ ਕਿਹਾ ਮਹਾਰਾਜ ਧਨ ਦੌਲਤ ਬਖਸ਼ ਦਿਓ ਤੇ ਫਿਰ ਪੁੱਤਰ ਪ੍ਰਾਪਤ ਨਹੀਂ ਹੋਣਾ, ਮੰਗਾਂ ਤੇ ਕੀ ਮੰਗਾਂ, ਮੰਗਾਂ ਤੇ ਕੀ ਮੰਗਾਂ।
कोल खड़ोते सिखा ने कहा था माई उठ के मंग लै गुरु हरगोबिंद साहब जी के पवित्र दरबार विचों मिल जाएगा। फिर माई ने जाच दस दी कहिंदे मंगण दी, उहने फिर मंगिया किवें आ? माई खड़ो के गुरु के दरबार विच एक अरदास करती है ते अरदास नूं कवि ने बड़ा सुंदर कलम बंद किया। वह कहिंदा माई ने झोली अड के गुरु के चरणों में की अरदास। उस बुढ़ी माई का नाम सी भेखा, माई भेखा। अरदास करन लगी सतगुरु जी वर मंगदी माई भेखा, सोने की बधाई नाल मोह दुख रिड़के इन्ना अखां नाल पोता खेड़दा वेखा। सतनाम सिंह गुरु हरगोबिंद साहब महाराज जी इन्ने खुश होए कहिंदे माई तां छड्डिया ही कुछ नहीं, सब कुछ ही मंग लै। कहिंदे सोने की बधाई नाल मोह दुख रिड़के ते नौ घर विच तां होणी आ जे घर विच पहला पुत्र हो। नौ घर विच तां होणी जे पहला पुत्र पैदा होवेगा। पुत्र भी मंग लिया ते कहिंदी इन्ना अखां नाल पोता खेड़दा वेखा। नैणां दी जोत भी मंग ली ते पोतरा भी मंग लिया। खालसा जी, गुरु हरगोबिंद साहब महाराज जी कहण लगे माई जा तैनु गुरु नानक दे घर विचों बख्शिशां दे के नवाजदे आ। अख सतनाम श्री वाहिगुरु। इह गुरु हरगोबिंद साहब जी दे पर उपकार है। सद्या गया ढाडियां नूं आए दे भाई नथ मलती अब्दुल खैर, उन्होंने आ के गुरु दरबार में ढड़क सरंगे नाल पड़ी है बाहर। जो बाहर पड़ी सी दो तलवारी बद्दियां, एक तंबीरी दी एक पीर दी, एक दसमत दी एक राज दी एक राखी करे वजीर दी। हिम्मत बाहां कोप कर दरवाजा बलख फकीर दी, ना सिपाही नील नल मार दुष्टा करे ता गिर दी पग तेरी की जहां। महाराज दस्तार ते तुहाडी है, शान ते तुहाडी है, जा गिन के असीं बादशाह नहीं मनी। सतगुरु ने आख्या गुरु के ढाडी उत्थम जाओ, उन्हां नूं दित्ता सत्कार, उन्हां नूं दित्ता प्यार, सोने दीआं ढड्डां दे के सोने दीआं मोहरां दे के उह गुरु के ढाडियां नूं मिलाज के महाराज जी ने नाल लिया कोई सिखां नूं, जिन्हां विचों भाई ब्रह्म ज्ञानी बाबा बुढ़ा साहब जी चौधरी लगा जी, भाई गुरदास जी, भाई तोता, भाई त्रिलोका, ओह महान गुरसिखां नूं नाल लैंदे ने। बहादुर बाबा बिधी चंद इन्हां नूं नाल लै के महाराज जी तुरे ते जिथे कदे गमटाला जेल सी, हुण तां सब खत्म हो गया। सरकारां ने वेच वट के खा लिया ते बाकी सब कुछ खा जाणा है, तगड़े हो जाओ। मैं बेनती इह कर रिहा हां भाई ओह जिहड़ा खैराबाद इलाका है उस पासे नूं महाराज जी जा रहे सन। तुरे जांदे आ जंगल विच अचानक महाराज जी दे कदम रुक कोल खोते सिखां दे राज विच। महाराज तुरदे क्यों नहीं? सतगुरु जी रुक गए हो। महाराज जी आसमान वाले वेख के कहिंदे आओ वेखो हिंदुस्तान आ रही है, असीं ओह वेख। महाराज जी हिंदुस्तान दा नक्शा, भारत दी तस्वीर, क्यों भी आसमान विच। महाराज जी कहण लगे वेखो इक बाज ओदे पंजां विच पकड़िया होया कबूतर ते ओह बाज झपक रिहा सी कबूतर उत्ते। महाराज जी कहिंदे मेरे देश दी तस्वीर है, प्रजा दा प्रतीक है इह मासूम कबूतर ते हुकूमत दा प्रतीक है बाज। जिवें बाज कबूतर उत्ते जुल्म ढा रिहा इसे तरह ही वक्त दी हुकूमत जिहड़ी ओह प्रजा उत्ते जुल्म ढा रही। महाराज जी ने अपने बाज की डोर ढूंढी की, हुकूमत के बाज को जख्मी करके सुट लिया धरती उत्ते। मीर शिकारी आए, उन्होंने आके पहला रोड़ मारिया ते आउंदे बाज देके कहिंदे कहिंदे सिखो तुहाडी जुत किवें पई भाई, तुसीं इस शाही रथ विच आण के शिकार खेडण लगे। आ जंग दा आरंभ हो गया। कुछ गल्लां होंदियां किसी मुद्दे ते, कुछ गल्लां होंदियां किसी कारण करके ते कई वारी जांदी जांदी लड़ाई नूं कई बंदे कहिंदे साडे घर विच दी लंघ के जावी असीं विचों कुछ कढ़ना। इह जाण बुझ के लड़ाई करन लग्गिया गुरु हरगोबिंद साहब महाराज दे सामणे आण के शिकारियां नूं दित्ती आवाज कहिंदे सिखो तुहाडी जुत किवें पई ते तुसीं असीं शाही रथ विच आए शिकार खेडण वास्ते। ते दूजी गलती है भाई साडा बाज जख्मी करके धरती ते सुट लिया, साडा बाज सानूं वापस करो। हुण सियाणे बुजुर्ग जाणदे आ जे कोई वड्डी तों वड्डी वी गल हो जाए ना ते थोड़ी जिही दुश्मन निम्रता विखावे ते मसले हल हो जाए, ते जे खालसा एक तों दूजी ते दूजी तों तीजी गल हो जाए ते फिर बगाने पुत लंघण नहीं दिंदे, फिर धौं ते गोटा दे के हक लैण लगे। मैं बेनती कर लगा एक शायर ने बड़ा सोहना किया, ओ कहिंदा वट्टा जिवें घड़े नूं लकड़ नूं थन इंज पार सुट्टा सड़क जी मर्दां नूं तन, जिहड़े मर्द होंदे ने ताना नहीं डरदे। इहनां वीर शिकारियां ने मार दित्ता ताना गुरु हरगोबिंद साहिब नूं। ओह ताना कहिड़ा सी जदों आख्या साडा बादशाह नूं वापस दिओ
हाजरा बाबा बिनी चंद जी अगे ਉਹਨੂੰ ਤੇ ਇਹੋ ਜਿਹਾ ਕੰਮ ਰੱਬ ਦਵੇ ਬਾਬਾ ਬਿਧੀ ਚੰਦ ਹਰ ਵੇਲੇ ਲੱਭਦਾ ਰਹਿੰਦਾ ਸੀ ਇਹੋ ਜਿਹੇ ਕੰਮ ਜਿਹੜੇ ਕਰਨ ਲੱਗਾ ਅੱਗੇ ਰਹਿੰਦਾ ਲਾਹੌਰ ਦਰਬਾਰ ਦੇ ਤਰਿੰਦੇ ਜਿਹੜੇ ਬਾਸ ਦੀ ਗੱਲ ਕਰਦੇ ਹੋ ਆਹ ਤਾਜ ਬਾਜ ਤੁਮਰੇ ਸਭ ਲੈਨੇ ਤੁਸੀਂ ਬਾਜ ਦੀ ਗੱਲਾਂ ਕਰਦੇ ਹੋ ਅਸੀਂ ਤਾਜ ਵੀ ਖੋਲਣ ਜਦੋਂ ਇਹ ਗੱਲ ਆਖੀ ਅੱਗ ਲੱਗ ਗਈ ਮੀਰ ਸ਼ਿਕਾਰੀਆਂ ਨੂੰ ਗੁੱਸੇ ਵਿੱਚ ਆਣ ਕੇ ਕਹਿੰਦੇ ਕੱਲ ਦੀ ਗੱਲ ਹੈ ਤੁਹਾਡੇ ਪਿਤਾ ਨੂੰ ਤੱਤੀ ਤਵੀ ਉੱਤੇ ਬਿਠਾਇਆ ਤੁਹਾਡੇ ਪਿਤਾ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਗਿਆ ਸਰਦਾ ਹੋਇਆ ਰੇਤਾ ਉਹਨਾਂ ਦੇ ਸੀਸ ਉੱਤੇ ਪਾਇਆ ਗਿਆ ਅਸੀਂ ਅਜੇ ਵੀ ਖੁੱਟ ਰੱਖਦੇ ਸਾਡੇ ਨਾਲ ਲੜਨ ਦੀ ਅਜੇ ਕੱਲ ਤੁਹਾਡੇ ਪਿਤਾ ਨੂੰ ਸ਼ਹੀਦ ਕੀਤਾ ਗਿਆ ਤੱਤੀ ਤਵੀ ਉੱਤੇ ਬਿਠਾ ਕੇ ਅੱਜ ਤੁਸੀਂ ਜੁੱਤ ਕਰਨ ਲੱਗੇ ਤੇ ਸ਼ਾਹੀ ਰਾਖੀ ਚੜ੍ਹ ਕੇ ਸ਼ਿਕਾਰ ਖੇਡਣ ਲੱਗੇ ਜਦੋਂ ਤਾਨਾ ਮਾਰਿਆ ਪਿਤਾ ਦੀ ਸ਼ਹਾਦਤ ਦਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਵਾਲੀ ਵੇਖਿਆ ਅਬ ਬਿਧੀ ਚੰਦਾ ਜਰਾ ਜਵਾਬ ਦਿੰਦੀ ਆਖਿਆ ਨਹੀਂ ਮੂੰਹ ਮਹਾਰਾਜ ਜੀ ਨੇ ਕੇਵਲ ਇਸ਼ਾਰਾ ਹੀ ਕੀਤਾ ਤੇ ਬਾਬਾ ਬਿਧੀ ਚੰਦ ਜੀ ਨੇ ਅੱਗੇ ਉੱਤੇ ਕੋਲ ਫੇਰੇ ਮਾਰੇ ਜਿਹੜਾ ਬਹੁਤਾ ਕਰਦਾ ਸੀ ਨਾ ਤਿਰੜ ਫਿਰੜ ਜੀ ਉਹ ਭੱਜਿਆ ਫਿਰ ਲਾਹੌਰ ਵੱਲ ਨੂੰ ਦੂਜੇ ਵੀ ਨਾਲ ਜਦੋਂ ਜਰਨੈਲ ਢਾਇਆ ਜਾਂਦੇ ਨੇ ਖਾਲਸਾ ਜੀ ਦੂਜੇ ਫਿਰ ਖਲੋਂਦੇ ਨਹੀਂ ਜਦੋਂ ਮੇਨ ਬੰਦਾ ਢਾਇਆ ਜਿਹੜਾ ਬਹੁਤਾ ਬੰਦਾ ਸੀ ਨਾ ਅੱਗੇ ਉੱਤੇ ਉਹਦੇ ਜੋ ਦੋ ਰੱਖੀਆਂ ਤੇ ਬਾਕੀ ਦੌਰ ਤੇ ਪਛਾਣ ਲਾਹੌਰ ਵੱਲੋਂ ਪੁੱਛਿਆ ਕਲੀਜ਼ ਖਾਨ ਦੀ ਕਚਹਿਰੀ ਵਿੱਚ ਉਹਨੇ ਪੁੱਛਿਆ ਕਹਿੰਦਾ ਹੋਇਆ ਕੀ ਇਹ ਰੋਣ ਲੱਗੇ ਦੁਹਾਈ ਦੇਣ ਲੱਗੇ ਕਹਿਣ ਲੱਗੇ ਜੀ ਮਾਰੇ ਗਏ ਲੁੱਟੇ ਗਏ ਤਬਾਹ ਸਾਡਾ ਤੇ ਰਿਹਾ ਹੀ ਕੱਖ ਨਹੀਂ ਕਲੀਜ਼ ਖਾਨ ਕਹਿਣ ਲੱਗਾ ਹੋਇਆ ਕੀ ਦੱਸੋ ਤਾਂ ਸਹੀ ਕਹਿਣ ਲੱਗੇ ਜੀ ਜਿੰਨਾ ਨੂੰ ਤੁਸੀਂ ਫਕੀਰ ਸਮਝਦੇ ਸੀ ਨਾ ਉਹਨਾਂ ਹੱਥਾਂ ਵਿੱਚ ਤਲਵਾਰਾਂ ਫੜ ਲਈਆਂ ਉਹਨਾਂ ਨੇ ਮੋਢੇ ਤੇ ਪਾਲੀਆਂ ਨੇ ਕਮਾਨਾਂ ਪਾਲੇ ਨੇ ਪੱਥੇ ਤੀਰਾਂ ਦੇ ਨਾਲ ਉਹ ਸ਼ਸਤਰ ਧਾਰੀ ਹੋ ਕੇ ਆ ਸਾਡੇ ਦਰਵਾਜ਼ੇ ਅੱਗੇ ਆਣ ਕੇ ਸ਼ਿਕਾਰ ਖੇਡਣ ਲੱਗੇ ਦਿਨ ਦੂਰ ਨਹੀਂ ਜਿਸ ਦਿਨ ਲਾਹੌਰ ਤੇ ਕਬਜ਼ਾ ਕਰ ਲਿਆ ਸਾਰੀ ਗੱਲ ਦੱਸੀ ਤੜਫੁੱਟਿਆ ਕਲੀਜ਼ ਖਾਨ ਉਹ ਕਹਿੰਦਾ ਜਿਹੜੇ ਗੁਰੂ ਨੂੰ ਜਿਹੜੇ ਹਰਗੋਬਿੰਦ ਸਾਹਿਬ ਨੂੰ ਇਹ ਸਿੱਖ ਸੱਚਾ ਪਾਤਸ਼ਾਹ ਕਹਿਣ ਲੱਗ ਪਿਆ ਜਿਹਨੂੰ ਗੁਰੂ ਨਾਨਕ ਦੀ ਛੇਵੀਂ ਜੋਤ ਸਮਝਣ ਲੱਗਿਆ ਕੋਈ ਉੱਥੇ ਨੌਜਵਾਨ ਜਾਵੇ ਤੇ ਉਹਨੂੰ ਮੁਸ਼ਕਾਂ ਬੰਨ੍ਹ ਕੇ ਜੰਜੀਰਾਂ ਵਿੱਚ ਜਕੜ ਕੇ ਮੇਰੇ ਦਰਬਾਰ ਵਿੱਚ ਲੈ ਕੇ ਆ ਜਦੋਂ ਇਹ ਗੱਲ ਆਖੀ ਨਾ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਪਰ ਇੱਕ ਮੁੰਡਾ ਉੱਠਿਆ ਕਹਿੰਦਾ ਨਾਮ ਦਾ ਮੁਖਲਿਸ ਖਾਨ ਖਾਲਸਾ ਜੀ ਉਹ ਮੁਖਲਿਸ ਖਾਨ ਜਰਨੈਲ ਉੱਠ ਕੇ ਮਾਰ ਕੇ ਛਾਤੀ ਉੱਤੇ ਹੱਥ ਕਹਿਣ ਲੱਗਾ ਸੂਬੇਦਾਰ ਸਾਹਿਬ ਮੈਨੂੰ ਹੁਕਮ ਦਿਓ ਤੇ ਮੈਂ ਜਾਵਾਂਗਾ ਜੰਜੀਰਾਂ ਵਿੱਚ ਜਕੜ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਬੰਨ੍ਹ ਕੇ ਤੁਹਾਡੇ ਦਰਬਾਰ ਵਿੱਚ ਪੇਸ਼ ਕਰਾਂਗਾ ਲਓ ਜੀ ਲੈ ਕੇ ਤਾਜ਼ਾ ਦਮ 7000 ਫੌਜ ਮਾਰ ਕੇ ਧੌਸਾ ਤੇ ਚੋਟਾਂ ਲਾ ਕੇ ਜਾ ਲਈ ਦੇ ਨਾਰੇ ਇੱਕੇ ਵਾਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਵੱਲ ਨੂੰ ਘੇਰਾ ਪਾਉਣ ਵਾਸਤੇ ਲੱਗ ਲੱਗਾ ਹਾਂ ਜੀ ਯਾਰ ਇਹ ਪਤਾ ਪੁੱਛਿਆ ਖਾਲਸਾ ਜੀ ਕਈ ਵਾਰੀ ਮੈਂ ਬਹੁਤਾ ਜ਼ੋਰ ਲਾਈ ਜਾਂਦਾ ਇਹ ਸੁੱਕਾ ਜਿਹਾ ਰਹਿ ਜਾਵੇ ਗੱਲ ਬਣਦੀ ਇਹਦੇ ਨਾਲ ਤਾਂ ਸਾਰੀ ਗੇਮ ਚਾਲੂ ਤੇ ਮੈਨੂੰ ਗੱਲ ਚਲਦੀ ਆ ਗਈ ਹੈ ਭਈ ਇੱਕ ਵਾਰ ਢਾਡੀ ਨੇ ਆਪਣੇ ਨਾਲ ਦੇ ਨੂੰ ਪੁੱਛਿਆ ਇਹਨਾਂ ਸੀ ਵਿਚਾਰਾ ਬਜ਼ੁਰਗ ਬਾਬਾ ਸਰੰਗੀ ਵਾਲਾ ਸੀਗਾ ਬਜ਼ੁਰਗ ਉਹ ਥੱਲੇ ਬਹਿ ਕੇ ਇਹਨੇ ਮੰਨੂ ਕਿ ਆਪਣੀਆਂ ਤਾਰਾਂ ਠੀਕ ਕਰੀ ਜਾਵੇ ਥੱਲੇ ਬਹਿ ਕੇ ਆਪਣੀਆਂ ਕਿੱਲੀਆਂ ਸੈੱਟ ਕਰੀ ਜਾਵੇ ਸਰੰਗੀ ਸੁਰ ਕਰਦਾ ਰਹਿ ਗਿਆ ਜਥੇਦਾਰ ਨੇ ਪੁੱਛਿਆ ਹੀ ਨਹੀਂ ਸਰੰਗੀ ਵਾਲੇ ਨੂੰ ਆਪਣੀ ਮਰਜ਼ੀ ਦੇ ਨਾਲ ਜੋਸ਼ ਵਿੱਚ ਆਣ ਕੇ ਮਾਰ ਛਾਈ ਕਿਹਦਾ ਸੁੱਖਾ ਸਿੰਘ ਬਤਾਪ ਸਿੰਘ ਪਹੁੰਚੇ ਅੰਮ੍ਰਿਤਸਰ ਦੀ ਧਰਤੀ ਅੰਦਰ ਸਰਬ ਖਿੱਚੀ ਮਿਆਰ ਵਿੱਚੋਂ ਤਲਵਾਰ ਸਰਦਾਰ ਬਤਾਪ ਸਿੰਘ ਨੇ ਪਾਤੀ ਮੱਸੇ ਦਾ ਸਿਰ ਆਇਓ ਰਾਤ ਹੁਣ ਜਦੋਂ ਨੇ ਜਥੇਦਾਰ ਨੇ ਤੇ ਕਹਿ ਦਿੱਤਾ ਭਈ ਪਾਪੀ ਮੱਸੇ ਦਾ ਸਿਰ ਹੇ ਹੀ ਉਲਾਤਾ ਉਹ ਬਾਪੂ ਸਰੰਗੀ ਵਾਲਾ ਵਿਚਾਰਾ ਉੱਠਿਆ ਹੀ ਨਹੀਂ ਉਹ ਥੱਲੇ ਬੈਠਾ ਹੀ ਰਹਿ ਗਿਆ ਹਾਰ ਕੇ ਬਾਪੂ ਨੇ ਤਾਂ ਮੂੰਹ ਕੀਤਾ ਆਪਣੇ ਜਥੇਦਾਰ ਨੂੰ ਕਹਿੰਦਾ ਜਥੇਦਾਰ ਜੀ ਐਵੇਂ ਕਿਵੇਂ ਲਾਤਾ ਦੋਰੇ ਲਾ ਉਹਨੇ ਆਖਿਆ ਆਪਾਂ ਨੂੰ ਲੈਣ ਜਾਣਾ ਗੱਲੀ ਬਾਤੀ ਲਾਉਣਾ ਫੇਰ ਲਾ ਦੋ ਉਹ ਤੇ ਉਹੋ ਹੀ ਲਾ ਨਾ ਉਹ ਤੇ ਉਹ ਕਰਕੇ ਪਰ ਮੈਨੂੰ ਦੱਸਿਆ ਵੀ ਚਾੜਾ ਹੋ ਕੇ ਨਹੀਂ ਉਹਦਾ ਜਥਾ ਬੋਲ ਕੇ ਚੰਗਾ ਭਲਾ ਤੇ ਫਿਰ ਸਾਰ ਸਾਰੇ ਜੀ
कारा लाने वाले सिर का वाला जोर लगा तुसा ओदे ते इतबार कर लिया। एक बार फिर बोलो बहुत ही सत्कार योग इस नगर के गुरु घर के वजीर बाबा जी ग्रंथी सिंह ते ढाडी सिंह रवीर जिन्हें बहुत सारा प्यार आंदा मैं बख्शिश कीता ते बैठ के हुण भी प्यार दे रहे ने सरदार करपाल सिंह जी गुरु घर के वजीर ते ढाडी सिंह मेरी श्रेणी उन्हां प्यार दे कई ते ढाडा नूं ढाडी वेख के अखाइयां कढ़दे ने बहुत प्यार महाराज की कृपा है। वीर रेशम सिंह जी उन्हें भी प्यार दिता साडा मुंडा बैठा सरंगी मास्टर ਉਹ ਵੀ ਰਣਜੀਤ ਸਿੰਘ ਵੀ ਸਰੰਗੀ ਸਿੱਖ ਰਿਹਾ ਤੇ ਮੈਂ ਅਰਦਾਸ ਕਰਾਂਗਾ ਮਹਾਰਾਜ ਜਿਹਨਾਂ ਨੂੰ ਵਿਦਿਆ ਦੀ ਦਾਤ ਬਖਸ਼ੋ ਕੌਮ ਦੇ ਢਾਡੀ ਬਣ ਕੇ ਪੰਥਰੀਆਂ ਸਟੇਜਾਂ ਉੱਤੇ ਸੇਵਾ ਕਰਾਂਗਾ। ਵੀਰ ਰੇਸ਼ਮ ਸਿੰਘ ਨੇ ਮੈਨੂੰ ਹੁਕਮ ਲਗਾਇਆ ਸੀ ਕਿ ਉਸ ਦੀਵਾਨ ਵਿੱਚ ਨਗਰ ਵਿੱਚ ਜ਼ਰੂਰ ਆਉਣਾ ਨੌਜਵਾਨਾਂ ਪਿਆਰ ਲੈਣ ਵਾਸਤੇ ਤੇ ਮੈਂ ਬੇਨਤੀ ਕਰੂੰਗਾ ਮੈਂ ਅੱਜ ਢਾਡੀ ਬਣ ਕੇ ਨਹੀਂ ਆਇਆ ਮੈਂ ਕੇਵਲ ਆਪਣੇ ਵੀਰਾਂ ਕੋਲੋਂ ਪਿਆਰ ਲੈਣ ਵਾਸਤੇ ਜੇ ਢਾਡੀ ਬਣ ਕੇ ਆਈਏ ਨਾ ਤਾਂ ਫਿਰ ਪਹਿਲਾਂ ਮਾਇਆ ਲੈਣ ਦੇਣ ਦੀ ਗੱਲ ਕਰੀ ਸੀ ਤੇ ਮਾਇਆ ਹੁਣ ਅਸੀਂ ਗਿਣ ਕੇ ਨਹੀਂ ਲੈਂਦੇ ਚਿਣ ਕੇ ਲੈਣ ਲੱਗ ਪਏ ਪਰ ਇੱਥੇ ਪਿਆਰ ਵਿੱਚ ਆਏ ਹਾਂ ਵਹਿਰ ਕਿਰਪਾ ਕਰਨ ਸਾਰਿਆਂ ਵੀਰਾਂ ਨੂੰ ਬਹੁਤ ਸਾਰਾ ਸਤਿਕਾਰ ਦਿੱਤਾ ਹੈ ਉਹਨਾਂ ਦਾ ਧੰਨਵਾਦ ਕਰਦਾ ਮੇਰੇ ਬਜ਼ੁਰਗ ਮਾਇਆ ਭੇਜ ਕੇ ਗਏ ਉਹਨਾਂ ਵੀਰਾਂ ਦਾ ਸ਼ੁਕਰੀਆ ਅਦਾ ਕਰਦਾ ਹੈ। ਵਾਹਿਗੁਰੂ ਸਿੰਘ ਜੀ ਹਾਸ਼ਮਪੁਰੀਆ ਸਾਥੀ ਜੋਬਨਪ੍ਰੀਤ ਸਿੰਘ ਜੀ ਸੋਈ ਉਹਨਾਂ ਵੀਰਾਂ ਨੇ ਵੀ ਢਾਡੀ ਵੀਰਾਂ ਨੇ ਪਿਆਰ ਭੇਜਿਆ ਧੰਨਵਾਦ ਮੇਰੀ ਸ਼੍ਰੇਣੀ ਹੈ ਮੇਰਾ ਆਪਣਾ ਪਰਿਵਾਰ ਹੈ ਉਹਨਾਂ ਵੀ ਬਹੁਤ ਸਾਰਾ ਮਾਣ ਭੇਜਿਆ ਕਮਿਸ਼ਨ ਵੀਰ ਉਹਨਾਂ ਨੇ ਵੀ ਸਤਿਕਾਰ ਭੇਜਿਆ ਭਾਈ ਸੁਰਿੰਦਰ ਸਿੰਘ ਜੀ ਅਜਨਾਲਾ ਉਹਨਾਂ ਨੇ ਵੀ ਬਹੁਤ ਸਾਰਾ ਪਿਆਰ ਭੇਜਿਆ ਵਾਹਿਗੁਰੂ ਕਿਰਪਾ ਕਰਨ ਚੜ੍ਹਦੀ ਕਲਾ ਬਖਸ਼ਿਸ਼ ਕਰਨਾ ਆਹ ਫਿਰ ਉੱਥੇ ਜੁੜੀਏ ਮੇਰੀ ਘੜੀ ਕਹਿੰਦੀ ਆ ਵੀ ਆਪਣੇ ਕੋਲ ਟਾਈਮ ਰਹਿ ਗਿਆ ਇੱਕੋ ਘੰਟਾ ਉਹਦੇ ਵਿੱਚ ਮੈਂ ਕੋਸ਼ਿਸ਼ ਇਹ ਕਰਨੀ ਆ ਭਾਵੇਂ ਮੈਨੂੰ ਹੁਕਮ ਕਰ ਗਿਆ ਵੀ ਖੁੱਲ੍ਹਾ ਜਿਹਾ ਟਾਈਮ ਹੈ ਪਰ ਜ਼ਿਆਦਾ ਵੀ ਖੁੱਲ੍ਹਾ ਨਾ ਲਾਈ ਜਾਈਏ ਵੀ ਮੁੜ ਕੇ ਸਾਰੇ ਆਖਣ ਤੁਹਾਡੀ ਸੰਗਤ ਨੂੰ ਆਪ ਹੀ ਨਹੀਂ ਹੱਟਿਆ ਮੈਂ 12 ਤੋਂ ਪਹਿਲਾਂ ਸਮਾਪਤੀ ਕਰ ਦੇਣੀ ਹੈ ਵਿੱਚ ਤੁਹਾਡੀ ਉਹ ਫਰਮਾਇਸ਼ ਵੀ ਪੂਰੀ ਕਰਨੀ ਹੈ ਕੋਸ਼ਿਸ਼ ਕਰਾਂਗੇ ਵਾਹਿਗੁਰੂ ਕਿਰਪਾ ਕਰਨਾ ਬੀਬੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਉਹ ਇਸ ਕਰਕੇ ਭਾਈ ਮੇਰੀਆਂ ਭੈਣਾਂ ਨੇ ਬੀਬੀਆਂ ਨੇ ਇੱਕ ਵਾਰੀ ਮੈਂ ਕਹਿਣ ਦੀ ਲੋੜ ਨਹੀਂ ਪਈ ਕਿ ਬੀਬੀਆਂ ਚੁੱਪ ਕਰੋ ਰੌਲਾ ਨਾ ਪਾਓ ਇਹ ਕਹਿਣ ਦੀ ਲੋੜ ਨਹੀਂ ਪਈ ਇਸ ਦੀਵਾਨ ਵਿੱਚ ਤੁਸੀਂ ਪਹਿਲਾਂ ਹੀ ਬਹੁਤ ਸਾਰਾ ਸਤਿਕਾਰ ਬਖਸ਼ਿਆ ਪਿਆਰ ਨਾਲ ਚੌਂਕੜੇ ਮਾਰ ਕੇ ਬੈਠੀਆਂ ਭੈਣਾਂ ਬੀਬੀਆਂ ਬੜਾ ਧੰਨਵਾਦ ਇਹ ਤਾਂ ਬੀਬੀਆਂ ਦੇ ਦੋ ਬੈਠੀਆਂ ਹੁਣ ਤੇ ਗੱਲਾਂ ਨਹੀਂ ਮੁੱਕਦੀਆਂ ਕਿਸੇ ਨੇ ਆਖਿਆ ਸੀ ਉਹਨੂੰ ਸਭ ਤੋਂ ਵੱਡਾ ਨਾਮ ਦੇਵਾਂਗੇ ਜਿਹੜਾ ਵੱਡੇ ਤੋਂ ਵੱਡਾ ਝੂਠ ਮਾਰੇ ਕਿਸੇ ਬੰਦੇ ਨੇ ਆਖਿਆ ਵੀ ਮੈਂ ਝੂਠ ਮਾਰਾਂਗਾ ਇੱਕ ਵੱਡੇ ਸਾਰੇ ਜਾਨਵਰ ਨੂੰ ਇੱਕ ਹਾਥੀ ਆਪਣੇ ਪੰਜਿਆਂ 'ਚ ਅੜਾ ਕੇ ਤੇ ਸਮੁੰਦਰ ਤੋਂ ਦੀ ਲੰਘਦਾ ਜਾਵੇ ਰਾਜਾ ਕਹਿਣ ਲੱਗਾ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ ਅੱਜ ਕੱਲ੍ਹ ਪਸ਼ੂ ਵਿਚਾਰੇ ਚਿਮਟਿਆਂ ਨੇ ਚੁੱਕਣ ਵਾਲੇ ਹੋਏ ਪਏ ਆ ਕੋਈ ਲੈ ਹੀ ਸਕਦਾ ਪੰਜੇ ਚੜਾ ਕੇ ਕਰ ਸਕਦਾ ਕੋਈ ਬਹੁਤਾ ਵੱਡਾ ਝੂਠ ਨਹੀਂ ਇੱਕ ਦੂਜਾ ਉੱਠਿਆ ਉਹ ਕਹਿੰਦਾ ਜੀ ਮੈਂ ਵੀ ਝੂਠ ਮਾਰਨਾ ਸਭ ਤੋਂ ਵੱਡਾ ਝੂਠ ਇਹ ਆ ਵੀ ਕੱਲ੍ਹ ਵੇਖਿਆ ਹਾਥੀ ਕੋਠੇ ਤੇ ਚੜ ਗਿਆ ਉਹਨੇ ਆਖਿਆ ਵੀ ਬਹੁਤਾ ਵੱਡਾ ਝੂਠ ਨਹੀਂ ਹੈ ਲੋਕਾਂ ਕੋਠੇ ਬੜੇ ਪੱਕੇ ਪਾ ਲਿਆ ਤੇ ਜੇ ਹਾਥੀ ਚੜ ਵੀ ਗਿਆ ਕੋਠੇ ਤੋਂ ਕਿੱਡੀ ਕੁ ਵੱਡੀ ਵੱਡੇ ਤੋਂ ਵੱਡੇ ਝੂਠ ਸੁਣਾਉਂਦੇ ਰਹੇ ਇੱਕ ਮੇਰੇ ਵਰਗਾ ਉੱਠਿਆ ਭਲਾ ਮਾਨਸ ਉਹ ਕਹਿੰਦਾ ਜੀ ਮੈਂ ਅਰਜ ਕਰਨੀ ਆ ਵੀ ਟੇਸ਼ਨ ਤੇ ਦੋ ਬੀਬੀਆਂ ਬੈਠੀਆਂ ਟੇਸ਼ਨ ਤੇ ਤਿੰਨ ਚਾਰ ਬੀਬੀਆਂ ਬੈਠੀਆਂ ਤੇ ਚੁੱਪ ਕਰਕੇ ਬੈਠੀਆਂ ਸੀ ਹਰ ਰਾਜਾ ਕਹਿੰਦਾ ਇਹਨੂੰ ਸਭ ਤੋਂ ਵੱਡਾ ਨਾਮ ਦਿਓ ਇਹ ਤੋਂ ਵੱਡਾ ਝੂਠ ਹੋ ਹੀ ਕੋਈ ਨਹੀਂ ਭਈ ਬੀਬੀਆਂ ਬੈਠੀਆਂ ਤੋਂ ਵੀ ਚੁੱਪ ਕਰਕੇ ਮਾਫ਼ ਕਰਨਾ ਇੱਕ ਲਾਗੇ ਬਹਿ ਜਾਵੇ ਕੋਈ ਬੱਸ ਵਿੱਚ ਜਾਂ ਟ੍ਰੇਨ ਵਿੱਚ ਤੇ ਆਪੇ ਹੀ ਗੱਲ ਛੇੜ ਲੈਂਦੀਆਂ ਭੈਣ ਜੀ ਸਭ ਕਿਹੜੇ ਪਿੰਡੋਂ ਉਹ ਫਿਰ ਉਹ ਪਿੰਡ ਦੱਸਦੀ ਤਾਂ ਨਾਲ ਹੀ ਦੂਜੀ ਦਸਨਿਆ ਦਿੰਦੀ ਵੀ ਉੱਥੇ ਜਿਹੜਾ ਫਲਾਣਾ ਦਿਲਬਾਗ ਸਿੰਘ ਵਸਦਾ ਨਾ ਉਹਦੀ ਭੂਆ ਦਾ ਮੁੰਡਾ ਉਹਦਾ ਗਾਂ ਮਾਮੇ ਦਾ ਚਾਚਾ ਤਾਏ ਦਾ ਫੁੱਫੜ ਉਹ ਸਾਡਾ ਵੀ ਜਦ ਲੱਗਦਾ ਉਹਨੂੰ ਇਤਨਾ ਦੱਸ ਦਿੰਦੀਆਂ ਤੇ ਫਿਰ ਚੁੰਨੀ ਮੱਤ ਭੈਣਾਂ ਬਣ ਜਾਂਦੀਆਂ ਟ੍ਰੇਨ ਦੇ ਵਿੱਚ ਮੈਂ ਦੇਖੀਆਂ ਬੰਦੇ ਪਾਗਲ ਕਹਿੰਦੇ ਬੀਬੀਆਂ ਚੁੰਨੀ ਬਿਟਾ ਲੈਂਦੀਆਂ ਤੇ ਕਈ ਚਲਾਕ ਹੁੰਦੇ ਆਪਣੀ ਪਾਰਟੀ ਦੀ ਚੁੰਨੀ ਦੇ ਜਾਂਦੀਆਂ ਚੰਗੀ ਭਲੀ ਲਾਗ ਮੈਂ ਤਾਂ ਬੇਨਤੀ ਕੀਤੀ ਆ ਵੀ ਤੁਸੀਂ ਇੱਥੇ ਬੜੇ ਪਿਆਰ ਨਾਲ ਬੈਠੀਆਂ ਜੇ ਮੈਂ ਤੁਹਾਨੂੰ ਸਿਰ ਝੁਕਾਉਣਾ ਬੀਬੀਆਂ ਚੁੱਪ ਕਰਕੇ ਘੱਟ ਬੈਠੀਆਂ ਮੇਰੇ ਇੱਥੇ ਗੁਰੂ ਦੀ ਕਿਰਪਾ ਹੈ ਆਓ ਅਰਜ ਕਰਨੀ ਚਾਹੁੰਦਾ ਮੁਖਲ ਸਖਾਨ ਜਰਨੈਲ 7000 ਫੌਜ ਲੈ ਕੇ ਉਹਨੇ ਆਣ ਕੇ ਪਾ ਲਿਆ ਅੰਮ੍ਰਿਤਸਰ ਨੂੰ ਘੇਰਾ ਜਦੋਂ ਚਾਰ ਚ ਫਿਰ ਨਾਕਾਬੰਦੀ ਹੋ ਗਈ ਇੱਕ ਸਿੱਖ ਪਹੁੰਚਿਆ ਉਹਨੇ ਆਣ ਕੇ ਖਬਰ ਦਿੱਤੀ ਆ ਵੀ ਹਰਿਮੰਦਰ ਸਾਹਿਬ ਮਹਾਰਾਜ ਘੇਰਾ ਪੈ ਗਿਆ ਅੰਮ੍ਰਿਤਸਰ ਮਹਾਰਾਜ ਫੌਜਾਂ ਚੜ੍ਹ ਕੇ ਆ ਗਈਆਂ ਤੇ ਗੱਲ ਯਾਦ ਰੱਖਿਓ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬੱਚੀ ਉਹਨਾਂ ਦੀ ਧੀ
जिदा नाम है बीबी वीरो जी, ਉਹਨਾਂ ਦੀ ਸ਼ਾਦੀ ਹੈ, ਬਰਾਤ ਅਗਲੇ ਦਿਨ ਆਉਣ ਵਾਲੀ ਹੈ। ਇੱਕ ਪਾਸੇ ਵਿਆਹ ਰੱਖਿਆ ਹੋਇਆ ਤੇ ਦੂਜੇ ਪਾਸੇ ਫੌਜਾਂ ਚੜ ਕੇ ਆ ਗਈਆਂ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵਿਉਂਤਬੰਦੀ ਕਰਨ ਲੱਗੇ ਨੇ, ਜੰਗ ਕਿਵੇਂ ਲੜਨਾ। ਇਤਿਹਾਸ ਲੰਬਾ ਹੋ ਜਾਏਗਾ ਜੇ ਮੈਂ ਜ਼ਿਆਦਾ ਵਿਸਥਾਰ ਕਰਾਂਗਾ, ਸਮੇਂ ਨੂੰ ਵੀ ਰੋਕ ਰੱਖਣਾ ਪੂਰੇ ਚੱਲੀਏ। ਇੱਕ ਪਾਸੋਂ ਫੌਜਾਂ ਨੇ ਘੇਰਾ ਪਾ ਲਿਆ ਤੇ ਦੂਜੇ ਪਾਸੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤਿਆਰੀ ਕਰਵਾਉਣ ਲੱਗੇ। ਕਹਿੰਦੇ ਕੋਈ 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 ਗੱਲ ਨਹੀਂ, ਸਿੱਖੋ जे मुकलिस खान चढ़ के आ गया, 7000 फौज लेके आया, ओदा मुकाबला करने वास्ते गुरु के सिख तैयार बर तैयार बैठे। जथा दी होण लगी चोर, मुकाबला होवेगा। पर खालसा जी उस वेले एक सिख पहुंचे जिहड़ा नाम है भाई चौधरी नंगा। गल याद रखियो, चौधरी नंगा दा पिंड है चुबाल। इहने सिर उत्ते दही वाली चाटी रखनी ਤੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆਉਂਦਾ ਰਿਹਾ, ਆਣ ਕੇ ਮਹਾਰਾਜ ਦੇ ਪੰਜ ਚਰਨਾਂ ਵਿੱਚ ਦਹੀਂ ਪੇਸ਼ ਕਰਨਾ ਅੰਮ੍ਰਿਤ ਵੇਲੇ। ਉਹਦਾ ਹੀ ਕੋਈ ਜਿਵੇਂ ਦੱਸਿਆ ਗਿਆ ਨਹੀਂ ਹੋਣਾ ਮੇਰੇ ਤੋਂ ਪਹਿਲਾਂ, ਭਾਈ ਜਿਹਨੇ ਸੁੱਤਾ ਹੀ, ਜਿਹੜਾ ਸੁੱਤਾ ਹੀ 12 ਵਜੇ ਉੱਠੇਗਾ ਕਿਵੇਂ। ਤੇ ਇਹ ਗੱਲ ਬਿਲਕੁਲ ਸੱਚ ਹੈ, ਜੇ ਘਰ ਵਿੱਚ ਖੰਡਪਾਲ ਸਾਹਿਬ ਰਖਵਾਇਆ ਹੋਵੇ ਨਾ, ਗੱਲਾਂ ਮੈਂ ਸੱਚੀਆਂ ਕਰੂੰ, ਬੇਸ਼ੱਕ ਹਾਸਾ ਆ ਜਾਂਦਾ ਮੇਰੀ ਗੱਲ 'ਚੋਂ, ਪਰ ਮੈਂ ਗਲਤ ਕੋਈ ਨਹੀਂ ਕਹੂੰਗਾ। ਸੱਚ ਘਰ ਵਿੱਚ ਰਖਾਇਆ ਹੋਵੇ ਸ਼੍ਰੀ ਅਖੰਡਪਾਲ ਸਾਹਿਬ, ਤੇ ਕਿਸੇ ਨੌਜਵਾਨ ਮੁੰਡੇ ਦੀ ਡਿਊਟੀ ਲਾਇਓ ਕਿ ਕਾਕਾ ਰਾਤ ਜਾਗਣਾ ਤੂੰ, ਪਾਠੀ ਸਿੰਘ ਨੂੰ ਨੀਂਦ ਨਾ ਆ ਜਾਏ, ਨਿਤ ਨਿਤ ਬਾਣੀ ਪੜ੍ਹਦਿਆਂ ਪਾਠੀ ਸਿੰਘ ਦੇ ਲਾਗੇ ਰਵੀ, ਚੌਂਕਾ ਮਾਰ ਕੇ ਬੈਠਣਾ, ਤੇ ਜਿਹੜਾ ਦੂਜਾ ਆਵੇਗਾ ਵੀ ਚਾਹ ਪਾਣੀ ਪੁੱਛਣਾ, ਵੀ ਸੇਵਾ ਕਰ। ਤੇ ਮੈਂ ਗੱਲ ਵਿਸ਼ਵਾਸ ਨਾਲ ਕਹਿ ਸਕਦਾ ਵੀ ਕੋਈ ਇੱਕ ਅੱਧਾ ਬਿਰਲਾ ਤੇ ਹੋ ਸਕਦਾ ਜਿਹੜਾ ਸਾਰੀ ਦਾ ਚੌਂਕਾ ਮਾਰ ਲੈ, ਪਰ ਬਹੁਤ ਇਹ ਆ ਵੀ ਇੱਕ ਡਿਊਟੀ ਤੋਂ ਵੱਧ ਜਾਗ ਜਾਣ ਦਾ ਮੈਨੂੰ ਪਾਸ ਨਾ ਆ, ਨੀਂਦ ਆ ਜਾਂਦੀ। ਤੇ ਜੇ ਮੁੰਡੇ ਨੂੰ ਨੈਟ ਪੈਕ ਪਵਾ ਦਿਓ ਤੇ ਫਿਰ ਜੇ ਸਵੇਰ ਦੇ 4 ਵਜੇ ਤੱਕ ਸੌ ਜਾਓ ਤੇ ਤਾਂ ਵੀ ਮੇਰਾ ਨਾਮ ਕਰ। ਆ ਹੁੰਦਾ ਇੱਥੇ ਅਸੀਂ ਰਸਤੇ ਵਿੱਚੋਂ ਲੰਘੇ, ਇੱਕ ਨਾਲੇ ਫੋਨ ਕਰੀ ਜਾਵੇ ਤੇ ਨਾਲੇ ਦੂਜਿਆਂ 'ਚ ਵੜਦਾ ਜਾਵੇ। ਮੈਂ ਨਾ ਸਾਥੀਆਂ ਨੂੰ ਦੱਸਿਆ, ਮੈਂ ਕਿਹਾ ਅੰਦਰੋਂ ਭਾਵੇਂ ਸੱਪ ਵੜ ਜਾਏ ਪਰ ਇਹਨੂੰ ਪਤਾ ਨਹੀਂ ਤੂੰ ਮੈਂ ਕਿੱਥੇ ਖਲੋ, ਸੁਰਤ ਦੀ ਕਿਤੋਂ। ਇਹ ਸਾਡੇ ਹਾਲਾਤ ਹੈ। ਖਾਲਸਾ ਜੀ ਚੇਤੇ ਰੱਖੇ, ਚੌਧਰੀ ਲੰਗਾ ਅੰਮ੍ਰਿਤ ਵੇਲੇ ਸਿਰ ਤੇ ਰੱਖ ਕੇ ਦਹੀਂ ਦੀ ਚਾਟੀ ਆਉਂਦਾ ਗੁਰੂ ਦਰਬਾਰ ਵਿੱਚ ਤੇ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਦਾ। ਸੱਚੇ ਪਾਤਸ਼ਾਹ ਤੁਸੀਂ ਵੀ ਛਕਿਓ ਤੇ ਨਾਲੇ ਆਪਣਾ ਸੀਤ ਪ੍ਰਸ਼ਾਦ ਸੰਗਤ ਨੂੰ ਛਕਾ। ਸੀਤ ਪ੍ਰਸ਼ਾਦ ਆ ਬੜਾ ਪ੍ਰਸ਼ਾਦੀ ਦੇ, ਇਹਨੂੰ ਸੀਤ ਪ੍ਰਸ਼ਾਦ ਕਰ, ਜਿਹੜਾ ਗੁਰੂ ਨੂੰ ਭੋਗ ਲੱਗ ਕੇ ਫਿਰ ਸੰਗਤ ਵਿੱਚ ਵਰਤਾਇਆ ਜਾਂਦਾ। ਅਰਜ਼ ਕਰ ਰਿਹਾ ਉਹ ਚੌਧਰੀ ਲੰਗਾ ਸੇਵਾ ਕਰਦਾ ਆ ਰਿਹਾ ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਵੀ ਜੁੜਿਆ ਹੋਇਆ। ਜਦੋਂ ਫੌਜਾਂ ਚੜ ਕੇ ਆ ਗਈਆਂ ਤੇ ਖਾਲਸਾ ਜੀ ਉਹ ਚੌਧਰੀ ਲੰਗਾ ਹੌਲੀ ਹੌਲੀ ਸੰਗਤ ਵਿੱਚੋਂ ਅੱਗੇ ਆਇਆ ਤੇ ਗੜ ਵਿੱਚ ਪੱਲਾ ਪਾ ਕੇ ਕਰਜ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ ਸਾਹਿਬਾ ਕੱਲ ਨੂੰ ਤੁਹਾਡੀ ਬੱਚੀ ਬੀਬੀ ਵੀਰੋ ਜੀ ਦੀ ਬਰਾਤ ਆ ਰਹੀ ਹੈ, ਇੱਧਰ ਫੌਜਾਂ ਨੇ ਘੇਰਾ ਪਾ ਲਿਆ ਹੈ, ਤੇ ਮਹਾਰਾਜ ਜੀ ਮੈਂ ਅਰਜ਼ ਇਹ ਕਰਨੀ ਚਾਹੁੰਦਾ ਭਾਈ ਜੇ ਤੁਹਾਡਾ ਹੁਕਮ ਹੋਵੇ ਤੇ ਬੀਬੀ ਵੀਰੋ ਜੀ ਨੂੰ ਤੇ ਪਰਿਵਾਰ ਨੂੰ ਮੈਂ ਝਬਾਰ ਵਿੱਚ ਲੈ ਜਾ, ਸ਼ਾਦੀ ਉੱਥੇ ਹੋਵੇ, ਜੰਜ ਨੂੰ ਵੀ ਸੁਨੇਹਾ ਭੇਜ ਦਈਏ ਭਾਈ ਅੰਮ੍ਰਿਤਸਰ ਸਾਹਿਬ ਨਹੀਂ ਆਉਣਾ, ਹੁਣ ਝਬਾਰ ਵਿੱਚ ਜਾਣ ਜਾਵੇ ਤੇ ਉੱਥੇ ਸ਼ਾਦੀ ਹੋਵੇ। ਜਦੋਂ ਇਹ ਗੱਲ ਆਖੀ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰਦੁਆਰਾ ਪੁਰਾ ਸਾਹਿਬ ਖੜੇ ਆ ਤੇ ਹੱਸਦੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਚੌਧਰੀ ਜੀ ਗੱਲ ਤੁਹਾਡੀ ਠੀਕ ਹੈ, ਜੋ ਤੁਸੀਂ ਕਹਿ ਠੀਕ ਹੈ, ਪਰ ਇੱਕ ਗੱਲ ਯਾਦ ਰੱਖੀ, ਮਹਾਰਾਜ ਸਭ ਕੁਝ ਜਾਣਦੇ ਸੀ ਪਰ ਭਾਂਡਾ ਵੇਖਣ ਲੱਗੇ ਚਮਕਾ ਕੇ ਭਈ ਕੱਚਾ ਕਿ ਪੱਕਾ ਹੈ। ਹੁਣ ਸੱਚੇ ਪਾਤਸ਼ਾਹ ਜੀ ਕਹਿੰਦੇ, ਚੌਧਰੀ ਜੀ ਗੱਲ ਤੁਹਾਡੀ ਠੀਕ ਹੈ ਪਰ ਇਹ ਗੱਲ ਯਾਦ ਰੱਖਿਓ, ਜੇ ਪਤਾ ਲੱਗ ਗਿਆ ਹਕੂਮਤ ਨੂੰ, ਜੇ ਪਤਾ ਲੱਗ ਗਿਆ ਲਾਹੌਰ ਦਰਬਾਰ ਨੂੰ ਤੇ ਟੱਕਰ ਸਿੱਧੀ ਲਾਹੌਰ ਦਰਬਾਰ ਨਾਲ ਲੱਗਣੀ, ਤੇਰਾ ਘਰ ਸਾੜਿਆ ਜਾ ਸਕਦਾ, ਤੇਰਾ ਘਰ ਢਹਿ ਜਾਣਾ, ਤੇਰੇ ਪਰਿਵਾਰ ਉੱਤੇ ਦੁੱਖ ਬਣ ਜਾਣਗੇ, ਫਿਰ ਤੇ ਅੱਖਾਂ ਵਿੱਚ ਜਾਲਾ, ਅੱਖਾਂ ਵਿੱਚ ਵਿਰਾਗ ਆ ਗਿਆ। ਭਾਈ ਚੌਧਰੀ ਲੰਗਾ ਦੇ ਤ੍ਰਪ ਤ੍ਰਪ ਧਰਤੀ ਉੱਤੇ ਹੰਝੂ ਡਿੱਗਣ ਲੱਗੇ, ਗਲ ਵਿੱਚ ਪੱਲਾ ਪਾਇਆ, ਦੋਵੇਂ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਮੈਂ ਜਾਣਦਾ ਹਾਂ ਕਿ ਟੱਕਰ ਸਿੱਧੀ ਲਾਹੌਰ ਦਰਬਾਰ ਨਾਲ ਲੱਗਣੀ ਹੈ, ਪਰ ਜੇ ਮੇਰਾ ਘਰ ਸੜ ਵੀ ਗਿਆ, ਜੇ ਮੇਰਾ ਘਰ ਢਹਿ ਵੀ ਗਿਆ, ਕੋਈ ਪਰਵਾਹ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਉਣ ਵਾਲੇ ਸਮੇਂ ਵਿੱਚ ਦੁਨੀਆ ਦੀ ਤੀਰਥ ਬਣ ਜਾਏਗਾ। ਤੀਰਥ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ, ਇੱਕ ਵਾਰ ਪਹਿਲਾਂ ਤੁਸੀਂ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ, ਆਖਿਆ ਤੀਰਥ ਬਣ ਜਾਏਗਾ ਤੀਰਥ, ਕਦੇ ਦੁਨੀਆ ਦੇ ਲੋਕ ਆਉਣਗੇ ਮੇਰੇ ਘਰ ਦੀ ਦਹਲੀਜ਼ ਨੂੰ ਮੱਥਾ ਟੇਕਿਆ ਕਰਨਗੇ, ਭਈ ਇੱਥੇ ਬੀਬੀ ਵੀਰੋ ਜੀ ਦੀ ਸ਼ਾਦੀ ਹੋਈ।
महाराज सेवा तो पीछे ना रखो, कृपा कर दो, बख्शिश कर दो। महाराज जी कहने लगे चौधरी जी आ गया है, ले जाओ परिवार नु। हुण चौधरी लगा इतिहास हुआ है, गड्डियां ते बिठा के परिवार नु बड़े ही दलेर ढंग दे नाल गुरपुरा पुरा साहब दी धरती विचों आग्या लैके परिवार नु चलिया गया, नाल लैके चुभाल। अज कदे जाओ उत्थे गुरद्वारा बीबी वीरो जी सुशोभित है, ओह गुरद्वारा इसे गल दी निशानी है भई उत्थे चुभाल विच बीबी वीरो जी दी शादी है। खैर अर्थ कर रहे हैं परिवार नु लै गया चौधरी लंगा चुभाल विच, इधर पै गया जी दूजे पास धन गुरु हरिमंदर साहब महाराज जी लैके साथी सिंह नु नाल आए दुश्मन दा मुकाबला करने वास्ते मैदान मल्ले। Thank you.
दूजे पास मुखलिस खान जरनैल है, दोनों तरह की जंग आरंभ हो गई 15 मई 1630 का सूरज अजय छिपया नहीं, शामा पैन वाली है, लाशा के ढेर लग गए अमृतसर साहब के बाजारों में, चार सवेरे कतलोगार दारू हो, याद रखो शामा पै चली है, मुखलिस खान जरनैल ने जंग बंद करने का ऐलान कर दिता, पिछे कहता मदद घटाउनी नहीं, कल तक मैं जंग जित जावांगा, कोई गल नहीं, कहिंदा पहरा तगड़ा रखो, सतगुरु सच्चे पातशाह जी गुरद्वारा पलाह साहब की धरती अंदर वापस गए, एक सिख होर आ, मैं कोशिश ये करन लगा भई एक बार इस प्रसंग